साहिबे कमाल सतगुरु गुरु कलगी धर जी बरगाड़ी चौरासी और बैबल नगर आदिक नगर के विचर रहे ने जिथे गुरदेव ने गुरसिखी की बारीकी वेखी और बचन किया धन सिखी बचन कहे सती दे संतोखी खाए ये बचन गुरबाणी दे इस जगह ते वरतदे हन कि किवें भाई मलागर सिंह ने एक गरीब गुरसिख दे घर च सुके पीलू खा के सबर ते संतोख विखाया और उस गरीब सिख ने किवें अपने घर विच जो हाजर सी हाजर करके बड़े प्रेम सहित छकाया। ये कथा आप जी ने पिछले प्रसंग विच विस्थार सहित सरवण कीती है। बैबल नगर तो सतगुरु सच्चे पातशाह जी चले हन, रस्ते विच होर अनेकां नगरां नूं पवित्र कर रहे ने। आओ मन बिरतियां सतगुरु गुरु कलगीधर जी दे चरणां नाल जोड़िए, वालिए कोल आलम सतगुरां दे पवित्र चरणां दा ध्यान अपने हिरदियां च वसाईए। नासरो मनसूर गुरु गोबिंद सिंह, एजदी मंजूर गुरु गोबिंद सिंह, हाकरा गंजूर गुरु गोबिंद सिंह, जुमला फैजे नूर गुरु गोबिंद सिंह। धन गुरु गोबिंद सिंह साहब जी महाराज जी दे पवित्र स्वरूप नूं हिरदे च वसाउंदिआं समूह माई भाई अपनी रसना नूं पवित्र करो ते आखो जी सतनाम श्री वाहे गुरु साहिब जी, सतनाम श्री वाहे गुरु साहिब जी, दोहरा करियो कूच तें ते चढ़े, श्री सतगुर सुखदाए। सुखां दे दाते सतगुरु गुरु कलगीधर पातशाह जी महाराज बैबल नगर तो चले हन, कूच कीता है गए कपूरे कोट को सिंह संग समुदाए। कपूरे दे कोट वाल यानी कि कोट कपूरा जो वड्डा शहर है अजकल, सतगुरु कलगीधर पातशाह जी महाराज जी गए ने कोट कपूरे। पातशाह दे नाल महाराज जी दे बहुत सारे सिंह हन प्यार वाले, महाराज जी दे सिपाही ने फौजां हन। चौपाई कीतकपुर ते उतरे दूर, कोटकपूरे नगर तो कुछ दूर बाहरी महाराज सच्चे पातशाह जी ने उतारा कीता, नगर विच नहीं गए। नगर दे बाहर वार सतगुरु कलगीधर पातशाह जी ने उतारा कीता है हेरी थाए उचित जै रूर, जिथे सोहनी उचित थां सतगुरु जी ने वेखी डेरा करन वास्ते, भला स्थान वेख्या उस जगह ते सतगुरु जी उतरे हन। डेरा करियो तुरंग लगाए, डेरा करके सतगुरु जी ने घोड़े लवा दिते हन। त्रिण ईंधन इकट्ठे कर लियाए, घोड़िया वास्ते घा पठे का प्रबंध किया है, गुरु के लंगरां वास्ते लकड़ियां का प्रबंध किया गया है। बैठे सतगुर लाए दीवान, और सतगुरु सच्चे पातशाह जी महाराज जी सोहणे आसन ते सज गए ने, दीवान सजा के गुरु कलगीधर पातशाह जी महाराज जी बैठे हन। कीतक दर्स ते नर आन, पूरे नगर दे जिहड़े लोक सन जदों उन्हां नूं पता लगा नेड़े तेड़े लंघदिआं खबर होई कि सतगुरु कलगीधर जी साडे नगर दे विच आए हन, ਤਾਂ ਉਹ ਦਰਸ਼ਨ ਦਾਰੇ ਕਰਨ ਵਾਸਤੇ ਸਤਿਗੁਰਾਂ ਦੇ ਕੋਲ ਆਉਣ ਲੱਗੇ। ਖਬਰ ਕਪੂਰੇ ਕੇ ਟਿਗ ਗਈ, ਇੱਥੋਂ ਦਾ ਜਿਹੜਾ ਕਪੂਰਾ ਚੌਧਰੀ ਸੀ ਜਿਹਦੇ ਨਾਂ 'ਤੇ ਨਗਰ ਵਸਿਆ ਕੋਟ ਕਪੂਰਾ, ਆਪਾਂ ਇਕੱਠਾ ਕਹਿ ਦਿੰਦੇ ਅੱਜ ਕੱਲ੍ਹ ਕੋਟ ਕਪੂਰਾ, ਪਰ ਕੋਟ ਕਪੂਰਾ ਕਪੂਰੇ ਦਾ ਕੋਟ, ਕੋਟ ਨਾਮ ਹੁੰਦਾ ਕਿਲੇ ਦਾ। ਇਹ ਚੌਧਰੀ ਸੀ ਇੱਥੋਂ ਦਾ ਕਪੂਰਾ,
ਜਦੋਂ ਕਪੂਰੇ ਨੂੰ ਪਤਾ ਲੱਗਾ ਕਿ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਸਾਡੇ ਨਗਰ ਦੇ ਬਾਹਰ ਉਤਰੇ ਹੋਏ ਨੇ, ਮਿਲ ਬੇ ਕਾਰਨ ਤਿਆਰੀ ਕਈ, ਕਪੂਰੇ ਨੇ ਸਤਿਗੁਰੂ ਜੀ ਦੇ ਦਰਸ਼ਨਾਂ ਦੀ ਇੱਛਾ ਰੱਖ ਕੇ ਤਿਆਰੀ ਕੀਤੀ ਮਿਲਣ ਵਾਸਤੇ, ਘੋੜਾ ਇੱਕ ਸ਼ਿੰਗਾਰ ਬਣਾਇਓ, ਸੋਚਿਆ ਸਤਿਗੁਰੂ ਜੀ ਨੂੰ ਕੀ ਭੇਟ ਕਰਾਂ, ਖਾਲੀ ਹੱਥ ਨਹੀਂ ਜਾਣਾ ਚਾਹੀਦਾ, ਆਖਿਰਕਾਰ ਨਗਰ ਦਾ ਚੌਧਰੀ ਹਾਂ। ਇਹਨੇ ਇੱਕ ਬੜਾ ਸੁੰਦਰ ਘੋੜਾ ਤਿਆਰ ਕੀਤਾ, ਘੋੜੇ ਨੂੰ ਚੰਗੀ ਤਰ੍ਹਾਂ ਸ਼ਿੰਗਾਰਿਆ ਹੈ, ਦੈਬੇਹੇ ਤੇ ਉਪਾਇਨ ਲਿਆਇਓ, ਔਰ ਸਤਿਗੁਰੂ ਜੀ ਦੇ ਚਰਨਾਂ ਵਿੱਚ ਇਹ ਘੋੜਾ ਭੇਟਾ ਵਜੋਂ ਅਰਪਣ ਕਰਨ ਵਾਸਤੇ ਲੈ ਕੇ ਆਇਆ ਕਪੂਰਾ, ਕੀਤਕ ਨਰ ਲੈ ਕਰ ਨਿਜ ਸਾਥ, ਚੌਧਰੀ ਸੀ ਇਲਾਕੇ ਦਾ, ਇਸ ਕਰਕੇ ਆਪਣੇ ਨਾਲ ਆਪਣੇ ਕੁਝ ਨੌਕਰ ਚਾਕਰ ਤੇ ਨਗਰ ਦੇ ਜਿਹੜੇ ਕੁਝ ਪਤਵੰਤੇ ਸੱਜਣ ਹੁੰਦੇ ਨੇ ਉਹਨਾਂ ਨੂੰ ਕਪੂਰਾ ਆਪਣੇ ਨਾਲ ਲੈ ਕੇ ਆਇਆ ਸਤਿਗੁਰੂ ਜੀ ਦੇ ਦੀਦਾਰ ਕਰਨ ਲਈ। ਪਹੁੰਚਿਓ ਆਏ ਪਿਖੇ ਗੁਰਨਾਥ, ਜਗਤ ਗੁਰੂ ਨਾਥ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਕੋਲ ਪਹੁੰਚ ਕੇ ਸਤਿਗੁਰਾਂ ਦੇ ਦਰਸ਼ਨ ਕੀਤੇ, ਪਦ ਅਰਬਿੰਦ ਬੰਦਨਾ ਕਰੀ, ਸਤਿਗੁਰੂ ਜੀ ਦੇ ਸੋਹਣੇ ਪਵਿੱਤਰ ਪਾਵਨ ਚਰਨ ਕਮਲਾਂ ਤੇ ਬੜੇ ਅਦਬ ਨਾਲ ਬੜੇ ਸਤਿਕਾਰ ਨਾਲ ਕਪੂਰੇ ਨੇ ਵੰਦਨਾ ਕੀਤੀ, ਮਹਾਰਾਜ ਜੀ ਨੂੰ ਮੱਥਾ ਟੇਕਿਆ, ਹੱਥ ਬੰਦ ਬੈਠਿਓ ਤਿਸ ਕਰੀ, ਔਰ ਹੱਥ ਬੰਨ ਕੇ ਹੱਥ ਜੋੜ ਕੇ ਸਤਿਗੁਰੂ ਜੀ ਦੇ ਪਾਸ ਉਸੇ ਘੜੀ ਯਾਨੀ ਕਿ ਉਸੇ ਵੇਲੇ ਬੈਠ ਗਿਆ, ਕੁਸ਼ਲ ਪ੍ਰਸ਼ਨ ਕੈ ਕਿਰਪਾ ਨਿਧਾਨਾ, ਕਿਰਪਾ ਦੇ ਖਜ਼ਾਨੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਪੂਰੇ ਤੋਂ ਕੁਸ਼ਲ ਪ੍ਰਸੰਨਤਾ ਸੁਨੇਹਾ ਪੁੱਛਿਆ, ਜਿਵੇਂ ਪੁੱਛਿਆ ਆਪਾਂ ਵੀ ਪੁੱਛਦੇ ਹਾਂ, ਭਾਈ ਰਾਜੀ ਖੁਸ਼ੀ ਹੋ ਠੀਕ ਠਾਕ ਹੋ, ਏਦਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪੁੱਛਿਆ, ਕਿਰਪਾ ਆਪ ਕੀ ਆਨੰਦ ਮਹਾਨਾ, ਕਪੂਰੇ ਨੇ ਅੱਗੋਂ ਕਿਹਾ ਮਹਾਰਾਜ ਜੀ ਤੁਹਾਡੀ ਕਿਰਪਾ ਹੈ, ਤੁਹਾਡੀ ਕਿਰਪਾ ਨਾਲ ਸਾਰੇ ਆਨੰਦ ਨੇ, ਸਾਰੀਆਂ ਖੁਸ਼ੀਆਂ ਖੇੜੇ ਹਨ, ਕਹੋ ਕਪੂਰਾ ਆਯੁਧ ਤਰੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਕੋਲੇ ਬੈਠਾ ਹੈ, ਕਪੂਰੇ ਦੇ ਕੋਲ ਸ਼ਸਤਰ ਹਨ, ਮਹਾਰਾਜ ਜੀ ਪੁੱਛਦੇ ਹਾਂ ਕਪੂਰਿਆ ਸ਼ਸਤਰ ਧਾਰੀ ਹੈ, ਤੀਰ ਬੀਰ ਤਾ ਕੇ ਤਕ ਕਰੇ, ਕਪੂਰਾ ਤੂੰ ਸ਼ਸਤਰ ਧਾਰੀ ਸ਼ਸਤਰ ਰੱਖਦਾ ਆਪਣੇ ਕੋਲ, ਤੇ ਕਿੰਨੀ ਕੁ ਵੀਰਤਾ ਤੇਰੇ ਕੋਲ, ਕਿੰਨਾ ਕੁ ਧੀਰਜ ਹੈ ਤੇਰੇ ਅੰਦਰ, ਰਣ ਕੀ ਚੌਂਪ ਵਿਸਾਲ ਕੇ ਨਾਹੀ, ਜੰਗ ਲੜਨ ਦਾ ਸ਼ੌਂਕ ਹੈ ਤੇਰੇ ਅੰਦਰ ਕੇ ਨਹੀਂ, ਕਿਉਂਕਿ ਸੂਰਮੇ ਨੂੰ ਤਾਂ ਜੰਗ ਲੜਨ ਦਾ ਸ਼ੌਂਕ ਹੁੰਦਾ, ਤੇਰੇ ਅੰਦਰ ਵੀ ਚਾਹ ਹੈ ਲੜਨ ਦਾ ਕਿ ਨਹੀਂ, ਜਿਸ ਤੇ ਵੀਰ ਪਰਮ ਪਦ ਪਾਹੀ, ਕਿਉਂਕਿ ਜੰਗ ਦੇ ਮੈਦਾਨ ਵਿੱਚ ਵੀਰ ਯੋਧੇ ਲੜ ਕੇ ਪਰਮ ਪਦਵੀ ਨੂੰ ਪ੍ਰਾਪਤ ਹੁੰਦੇ ਹਨ, ਤੇਰੇ ਅੰਦਰ ਵੀ ਲੜਨ ਦਾ ਸ਼ੌਂਕ ਹੈ ਕਿ ਨਹੀਂ, ਕਿਉਂਕਿ ਲੜਾਈ ਜੂਝਬੋ ਕਾਮ ਹੈ ਛਤਰਨ ਕੋ ਕਛ ਜੋਗਨ ਸਿਉ ਨਹੀਂ ਕਾਮ ਲੜਾਈ, ਛਤਰੀ ਦਾ ਕਰਮ ਹੁੰਦਾ ਜੰਗ ਦੇ ਮੈਦਾਨ 'ਚ ਜੂਝਣਾ, ਉਹਦੇ ਅੰਦਰ ਸ਼ੌਂਕ ਹੁੰਦਾ ਲੜਨ ਦਾ, ਜਿਸ ਨਾਲ ਉਹਨੂੰ ਪਰਮ ਪਦਵੀ ਦੀ ਪ੍ਰਾਪਤੀ ਹੁੰਦੀ ਹੈ, ਕਯੋ ਕਪੂਰੇ ਸ਼੍ਰੀ ਗੁਰ ਸਾਥ, ਜਦੋਂ ਸਤਿਗੁਰੂ ਜੀ ਨੇ ਇਸ ਤਰ੍ਹਾਂ ਸਵਾਲ ਕੀਤੇ ਤੇ ਸੁਣ ਕੇ ਕਪੂਰਾ ਅੱਗੋਂ ਹੱਥ ਜੋੜ ਕੇ ਬੋਲਿਆ, ਇਹੋ ਜਗਨਾਥ ਆਪ ਕੇ ਹੱਥ, ਇਹ ਜਗਤ ਦੇ ਨਾਥ ਸਤਿਗੁਰੂ ਜੀ ਸਭ ਕੁਝ ਤੁਹਾਡੇ ਹੱਥ ਵਿੱਚ ਹੈ, ਕਪੂਰਾ ਕਹਿੰਦਾ ਮਹਾਰਾਜ ਸਤਿਗੁਰੂ ਜੀ ਸਭ ਕੁਝ ਆਪ ਜੀ ਦੇ ਹੱਥ ਵਿੱਚ ਹੈ, ਤੀਰ ਬੀਰ ਕੋ ਪੀਰੂ ਬਣਾਵੋ, ਮਹਾਰਾਜ ਤੁਸੀਂ ਚਾਹੋ ਤੇ ਜੇ ਕੋਈ ਧੀਰ ਜੀ ਵੀਰ ਯੋਧਾ ਹੋਵੇ ਤਾਂ ਉਹਨੂੰ ਤੁਸੀਂ ਕਾਇਰ ਬਣਾ ਸਕਦੇ, ਵੀਰ ਯੋਧੇ ਨੂੰ ਧੀਰ ਜੀ ਵੀਰ ਯੋਧੇ ਨੂੰ ਮਹਾਰਾਜ ਜੀ ਤੁਸੀਂ ਗੀਦੀ ਤੇ ਬੁਜਦਲ ਬਣਾ ਸਕਦੇ ਹੋ, ਪੀਰੁਨ ਤੇ ਬੋ ਜੁੱਧ ਮਚਾਵੋ, ਜੇ ਤੁਸੀਂ ਚਾਹੋ ਤੇ ਜਿਹੜੇ ਕਾਇਰ ਨੇ ਉਹਨਾਂ ਨੂੰ ਸੂਰਮੇ ਬਣਾ ਕੇ ਜੰਗ ਦੇ ਮੈਦਾਨ 'ਚ ਲੜਨ ਲਾ ਸਕਦੇ, ਸਭ ਕੁਝ ਤੁਹਾਡੇ ਹੱਥ ਵਿੱਚ ਹੈ, ਤੁਸੀਂ ਚਾਹੋ ਤੇ ਸੂਰਮੇ ਨੂੰ ਕਾਇਰ ਬਣਾ ਸਕਦੇ ਹੋ ਤੇ ਚਾਹੋ ਤੇ ਕਾਇਰ ਨੂੰ ਸੂਰਮਾ ਬਣਾ ਕੇ ਜੰਗ ਦੇ ਮੈਦਾਨ ਵਿੱਚ ਲੜਨ ਲਾ ਸਕਦੇ ਹੋ, ਭਲਾ ਕਪੂਰੇ ਭਲਾ ਕਪੂਰੇ, ਸਤਿਗੁਰੂ ਜੀ ਨੇ ਅੱਗੋਂ ਸੁਣ ਕੇ ਜਵਾਬ ਦਿੱਤਾ, ਪਾਤਸ਼ਾਹ ਕਹਿੰਦੇ ਕਪੂਰਿਆ ਭਲਾ, ਬੜਾ ਭਲਾ ਕਿਹਾ ਤਾਂ ਕਪੂਰਿਆ ਭਲਾ,
ਇਦਾਂ ਸਤਿਗੁਰੂ ਜੀ ਨੇ ਬਚਨ ਕਹੇ ਬੋਲੇ ਪਾਤਸ਼ਾਹ ਗੁਰ ਪੂਰੇ ਤਾਂ ਪੂਰੇ ਨੂੰ ਫਿਰ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਬੋਲੇ ਤੇ ਕਹਿਣ ਲੱਗੇ ਸਵਾਮੀ ਜਗਤ ਨਾਥ ਜੀ ਵਹਿਰ ਅਖੀਰ ਕਰੇ ਕਿਸ ਕੇਰਾ ਮਹਾਰਾਜ ਜੀ ਕਹਿੰਦੇ ਕਪੂਰਾ ਜੀ ਇਹ ਦੱਸੋ ਕਿ ਬਾਹਰ ਸ਼ਿਕਾਰ ਕਿਸ ਚੀਜ਼ ਦਾ ਖੇਡਦੇ ਹੋ ਇੱਥੇ ਸ਼ਸਤਰਧਾਰੀ ਹੋ ਤੇ ਸ਼ਿਕਾਰ ਵੀ ਖੇਡਦੇ ਹੋਵੋਗੇ ਤੇ ਤੁਹਾਡੇ ਇਸ ਇਲਾਕੇ ਵਿੱਚ ਕਿਹੜਾ ਸ਼ਿਕਾਰ ਹੈ ਵੱਧ ਜੋ ਖੇਡਦੇ ਹੋ ਕਿਤ ਦਿਸ਼ ਗਮਨ ਫਿਰੇ ਬਹੁ ਫੇਰਾ ਕਿਹੜੇ ਪਾਸੇ ਨੂੰ ਸ਼ਿਕਾਰ ਖੇਡਣ ਲਈ ਜਾਂਦੇ ਹੋ ਕਿਸ ਪਾਸੇ ਜ਼ਿਆਦਾ ਸ਼ਿਕਾਰ ਹੈ ਕਿਸ ਪਾਸੇ ਜਾਣਾ ਚਾਹੀਦਾ ਕਹੇ ਕਪੂਰਾ ਕੂਕਰ ਬਾਜ ਕਪੂਰਾ ਕਹਿਣ ਲੱਗਾ ਮਹਾਰਾਜ ਜੀ ਮੈਂ ਸ਼ਿਕਾਰ ਖੇਡਣ ਵਾਸਤੇ ਬਹੁਤ ਸੋਹਣੇ ਜਿਹੜੇ ਚੰਗੇ ਬਲੀ ਤੇ ਚੰਚਲ ਕੁੱਤੇ ਹੁੰਦੇ ਨੇ ਸ਼ਿਕਾਰ ਖੇਡਣ ਵਾਲੇ ਰੱਖੇ ਹੋਏ ਨੇ ਉਹਨਾਂ ਤੋਂ ਇਲਾਵਾ ਮਹਾਰਾਜ ਜੀ ਮੈਂ ਬਹੁਤ ਵਧੀਆ ਬਾਜ ਰੱਖੇ ਹੋਏ ਨੇ ਸ਼ਿਕਾਰ ਕਰਨ ਲਈ ਰਾਖੋ ਮੈਂ ਅਖੀਰ ਕੋ ਸਾਜ ਸ਼ਿਕਾਰ ਖੇਡਣ ਵਾਸਤੇ ਜਿਹੜਾ ਜਿਹੜਾ ਸਾਜ ਚਾਹੀਦਾ ਸ਼ਿਕਾਰੀ ਕੁੱਤੇ ਚਾਹੀਦੇ ਨੇ ਚੀਤੇ ਚਾਹੀਦੇ ਨੇ ਬਾਜ ਚਾਹੀਦੇ ਨੇ ਮਹਾਰਾਜ ਜੀ ਉਹ ਸਾਰੇ ਮੇਰੇ ਕੋਲ ਹਨ ਸ਼ਿਕਰੇ ਜ਼ੁਰੇ ਆਦਿ ਕਨੇਰੇ ਬਾਜਾਂ ਦੀਆਂ ਕਿਸਮਾਂ ਵਿੱਚੋਂ ਸ਼ਿਕਰੇ ਹੁੰਦੇ ਨੇ ਜ਼ੁਰੇ ਹੁੰਦੇ ਨੇ ਇਹ ਵੀ ਬਾਜ ਮਹਾਰਾਜ ਜੀ ਮੈਂ ਆਪਣੇ ਕੋਲ ਰੱਖੇ ਹੋਏ ਨੇ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਬਾਜਾਂ ਦੀਆਂ ਕਿਸਮਾਂ ਨੇ ਸ਼ਿਕਾਰ ਖੇਡਣ ਵਾਲੇ ਮੇਰੇ ਕੋਲ ਪੰਛੀ ਹਨ ਅਨਵਾਏ ਦੇ ਦਰਬ ਬਡੇਰੇ ਬਹੁਤ ਸਾਰਾ ਧਨ ਖਰਚ ਕੇ ਮਹਾਰਾਜ ਜੀ ਮੈਂ ਇਹ ਜਿਹੜੇ ਸ਼ਸਤਰ ਨੇ ਜਾਂ ਇਹ ਸ਼ਿਕਾਰੀ ਪੰਛੀ ਨੇ ਮੈਂ ਆਪਣੇ ਕੋਲ ਮੰਗਵਾਏ ਹਨ ਬੜੇ ਬੇਹੰਗਨ ਜਾਨ ਨਾ ਦੇਤ ਮਹਾਰਾਜ ਜੀ ਮੇਰੇ ਕੋਲ ਜਿਹੜੇ ਬਾਜ ਨੇ ਉਹ ਇੰਨੇ ਫੁਰਤੀਲੇ ਨੇ ਇੰਨੇ ਵਧੀਆ ਸ਼ਿਕਾਰ ਕਰਦੇ ਨੇ ਵੀ ਵੱਡੇ ਵੱਡੇ ਪੰਛੀਆਂ ਨੂੰ ਵੀ ਆਪਣੇ ਪੰਜਿਆਂ ਚੋਂ ਬਾਹਰ ਨਹੀਂ ਜਾਣ ਦਿੰਦੇ ਉਹ ਵੱਡੇ ਤੋਂ ਵੱਡੇ ਪੰਛੀਆਂ ਦਾ ਸ਼ਿਕਾਰ ਕਰ ਲੈਂਦੇ ਹਨ ਬਲ ਤੇ ਝਪਟ ਕਰਤ ਗਹਿ ਲੇਤ ਬਲ ਦੇ ਨਾਲ ਝਪਟ ਕਰਕੇ ਤੇ ਵੱਡੇ ਵੱਡੇ ਪੰਛੀਆਂ ਨੂੰ ਪਕੜ ਲੈਂਦੇ ਹਨ ਇਹੋ ਜਿਹੇ ਬਲੀ ਬਾਜ ਹਨ ਇਤਿਆਦਿਕ ਬਾਤੇ ਕੁਛ ਔਰ ਇਤਿਆਦਿਕ ਹੋਰ ਗੱਲਾਂ ਸ਼ਿਕਾਰ ਦੀਆਂ ਜੰਗ ਯੁੱਧ ਦੀਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਔਰ ਕਪੂਰਾ ਕਰ ਰਹੇ ਹਨ ਕਪੂਰੇ ਨੂੰ ਮਹਾਰਾਜ ਜੀ ਪੁੱਛਦੇ ਨੇ ਕਪੂਰਾ ਦੱਸਦਾ ਇੱਦਾਂ ਇਹ ਗੱਲਾਂ ਬਾਤਾਂ ਸ਼ਿਕਾਰ ਦੇ ਸੰਬੰਧ ਵਿੱਚ ਕਿਹੜਾ ਕਿਹੜਾ ਸ਼ਿਕਾਰ ਇੱਥੇ ਮਿਲਦਾ ਕਿਵੇਂ ਇੱਥੇ ਸ਼ਿਕਾਰ ਖੇਡਣ ਨੂੰ ਕਿਹੜੇ ਪਾਸੇ ਨੂੰ ਜਾਣਾ ਪੈਂਦਾ ਉਹ ਸਾਰੀਆਂ ਗੱਲਾਂ ਬਾਤਾਂ ਮਹਾਰਾਜ ਜੀ ਕਪੂਰੇ ਨਾਲ ਬੈਠਿਆਂ ਕਰ ਰਹੇ ਨੇ ਕਰਤ ਪਏ ਸੋਢੀ ਸਿਰ ਮੌਰ ਇਹਨਾਂ ਤੋਂ ਇਲਾਵਾ ਹੋਰ ਵੀ ਕੁਝ ਬਚਨ ਬਿਲਾਸ ਹੋਏ ਨੇ ਸੋਢੀ ਕੁਲ ਸਿਰ ਮੌਰ ਜਗਤ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਪੂਰੇ ਨਾਲ ਬੈਠਿਆਂ ਇਸ ਤਰ੍ਹਾਂ ਕੁਝ ਸਮਾਂ ਬਚਨ ਬਿਲਾਸ ਕੀਤੇ ਕਰ ਬੰਧਨ ਉੱਠ ਸਦਨ ਸਿਧਾਰਾ ਕਪੂਰੇ ਨੇ ਸਤਿਗੁਰੂ ਜੀ ਦੇ ਚਰਨਾਂ ਤੇ ਵੰਦਨਾ ਕੀਤੀ ਮੱਥਾ ਟੇਕਿਆ ਤੇ ਨਮਸਕਾਰ ਕਰਕੇ ਆਪਣੇ ਘਰ ਨੂੰ ਚਲਾ ਗਿਆ ਸਤਿਗੁਰ ਦੇਖਤ ਦੁਰਗ ਵਿਚਾਰਾ ਕਪੂਰੇ ਦਾ ਇੱਕ ਵੱਡਾ ਕਿਲ੍ਹਾ ਸੀ ਇੱਥੇ ਬਣਿਆ ਹੋਇਆ ਤਾਂ ਹੀ ਇਸ ਨਗਰ ਦਾ ਨਾਮ ਹੀ ਕੋਟ ਕਪੂਰਾ ਸੀ ਕਪੂਰੇ ਦਾ ਕਿਲ੍ਹਾ ਕਿਲ੍ਹਾ ਨਗਰ ਵਿੱਚ ਦਿਸਦਾ ਸੀ ਸੋਹਣਾ ਬਣਿਆ ਹੋਇਆ ਸੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਕਪੂਰੇ ਦਾ ਕਿਲ੍ਹਾ ਵੇਖਿਆ ਤੇ ਵੇਖ ਕੇ ਸਤਿਗੁਰੂ ਜੀ ਵਿਚਾਰ ਕਰਦੇ ਹਨ ਜੀ ਕਰ ਦੇ ਕਪੂਰਾ ਕੋਟ ਵਿਚਾਰ ਕਰਦੇ ਨੇ ਕਿ ਜੇਕਰ ਕਪੂਰਾ ਚੌਧਰੀ ਸਾਨੂੰ ਇਹ ਕਿਲ੍ਹਾ ਦੇ ਦੇਵੇ ਪੱਕਾ ਨਹੀਂ ਕੁਝ ਸਮੇਂ ਲਈ ਚਾਹੀਦਾ ਜੇਕਰ ਕਪੂਰਾ ਸਾਨੂੰ ਇਹ ਕਿਲ੍ਹਾ ਦੇ ਦੇਵੇ ਲੱਖੋਂ ਤੁਰਕ ਹਤੇ ਗਹਿ ਓਟ ਇਹ ਕਿਲ੍ਹਾ ਐਸਾ ਸੁੰਦਰ ਬਣਿਆ ਹੋਇਆ ਸੋਹਣੇ ਢੰਗ ਦਾ ਬਣਿਆ ਇਲਾਕਾ ਵੀ ਚੰਗਾ ਇੱਥੇ ਅਸੀਂ ਲੱਖਾਂ ਤੁਰਕਾਂ ਨਾਲ ਲੜ ਕੇ ਉਹਨਾਂ ਨੂੰ ਮਾਰ ਸਕਦੇ ਇਸ ਕਿਲ੍ਹੇ ਦੀ ਓਟ ਲੈ ਕੇ ਇਸ ਕਿਲ੍ਹੇ ਦੇ ਵਿੱਚ ਕਿਲ੍ਹਾਬੰਦੀ ਕਰਕੇ ਅਸੀਂ ਹਜ਼ਾਰਾਂ ਲੱਖਾਂ ਤੁਰਕਾਂ ਨਾਲ ਲੜ ਸਕਦੇ ਹਾਂ ਜਿਤਵਤ ਰਹੇ ਬੀਤੀ ਤੈ ਰਾਤੀ ਇੱਦਾਂ ਸਤਿਗੁਰੂ ਜੀ ਇਹ ਸੋਚ ਰਹੇ ਨੇ ਵੀ ਕਿਲ੍ਹਾ ਵਧੀਆ ਮਹਾਰਾਜ ਜੀ ਜਾਣਦੇ ਸਨ ਕਿ ਪਿੱਛੇ ਵਜੀਦਾ ਫੌਜਾਂ ਲੈ ਕੇ ਆ ਰਿਹਾ ਲੜਨ ਵਾਸਤੇ ਤੇ ਉਹਦੇ ਵਾਸਤੇ ਕਿਲ੍ਹਾ ਜਿਹੜਾ ਇਹ ਮਿਲ ਜਾਵੇ ਤੇ ਬੜਾ ਸੋਹਣੇ ਢੰਗ ਨਾਲ ਦੁਸ਼ਮਣ ਦੀ ਫੌਜ ਦਾ ਮੁਕਾਬਲਾ ਹੋ ਸਕਦਾ ਇਹ ਵਿਚਾਰ ਕਰਦਿਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਾਤ ਬਤੀਤ ਕੀਤੀ ਸੋਚ ਇਸ਼ਨਾਨ ਠਾਨ ਕਰ ਪ੍ਰਾਤੀ ਆਪਣਿਆਂ ਸੁਖਾਸਣਾ ਤੇ ਸਤਿਗੁਰੂ ਬਿਰਾਜਮਾਨ ਹੋ ਗਏ ਰਾਤ ਬੀਤ ਗਈ
अमृत वेले पैर रात रहिंदिया गुरदेव जी उठे ने सोच शनान कीता है लगियो दीवान खालसे केरा इधर सतगुरु जी दा दीवान लग गया खालसे दा दीवान सज गया शस्त्र बस्त्र ते शुभत कनेरा सारे त्यार बर त्यार सिंह शस्त्रां बस्त्रां दे सहत त्यार बर त्यार हो के महाराज जी दे दीवान दी शोभा वधा रहे ने नर नारी गण ग्रामन केरे नेड़े तेड़े दे पिंडा दे नर नारियां जदों तिन्हां नूं खबर मिली कलगीधर जी दी आमद दी ਉਹ ਸਾਰੇ ਹੁੰਮ ਹੁਮਾ ਕੇ ਸਤਿਗੁਰਾਂ ਦੇ ਦਰਸ਼ਨਾਂ ਨੂੰ ਪਹੁੰਚਣ ਲੱਗੇ ਆਏ ਆਏ ਗੁਰ ਦਰਸ਼ਨ ਹੇਰੇ ਦੌੜੇ ਆਉਂਦੇ ਆ ਕੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰਦੇ ਹਨ ਚਾਵਲ ਚੂਨ ਕ੍ਰਿਤ ਆਦਿਕ ਲਿਆਵੇ ਕੋਈ ਚਾਵਲ ਲੈ ਕੇ ਆ ਰਿਹਾ ਕੋਈ ਆਟਾ ਲੈ ਕੇ ਆ ਰਿਹਾ ਕੋਈ ਘਿਓ ਲੈ ਕੇ ਆ ਰਿਹਾ ਦੇਗ ਬਿਕੈ ਦਦ ਦੁੱਧ ਸੁਪਾਵੇ ਸਤਿਗੁਰੂ ਜੀ ਦੇ ਲੰਗਰਾਂ ਦੇ ਵਿੱਚ ਲਿਆ ਕੇ ਕੋਈ ਦਹੀਂ ਭੇਟ ਕਰਦਾ ਹੈ ਕੋਈ ਦੁੱਧ ਭੇਟ ਕਰਦਾ ਹੈ ਪਾਓ ਪ੍ਰੇਮ ਤੇ ਤਰੇ ਦਰਸ ਕਰ ਔਰ ਬੜੇ ਪ੍ਰੇਮ ਭਾਵਨਾ ਸਹਿਤ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਨ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦੀਦਾਰ ਕਰਦੇ ਹਨ ਬੰਦੇ ਪਦ ਅਰਬਿੰਦ ਹਰਖ ਤਰ ਔਰ ਸਤਿਗੁਰੂ ਜੀ ਦੇ ਚਰਨਾਂ ਤੇ ਬੜੇ ਅਦਬ ਭਾਵ ਨਾਲ ਵੰਦਨਾ ਕਰਦੇ ਹਨ ਮਹਾਰਾਜ ਜੀ ਦੇ ਚਰਨਾਂ ਤੇ ਬੜੇ ਪਿਆਰ ਨਾਲ ਨਮਸਕਾਰ ਕਰਦੇ ਹਨ ਇੱਕ ਨਿਸਬਾ ਸੁਰ ਜਬੇ ਬਿਤਾਇਓ ਇਸੇ ਤਰ੍ਹਾਂ ਇੱਕ ਦਿਨ ਤੇ ਇੱਕ ਰਾਤ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਤੀਤ ਕੀਤੀ ਬਹੁਰ ਕਪੂਰਾ ਚੱਲ ਕਰ ਆਇਓ ਅਗਲੇ ਦਿਨ ਇੱਕ ਦਿਨ ਇੱਕ ਰਾਤ ਬੀਤ ਗਈ ਤੋ ਅਗਲੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਲਈ ਕਪੂਰਾ ਫੇਰ ਆਇਆ ਦੀਰਗ ਜਾਮਾ ਜਿਸ ਘਰ ਪਰਿਓ ਇਹਦੇ ਇੱਕ ਵੱਡਾ ਢਿੱਲਾ ਜਿਹਾ ਚੋਲਾ ਜਿਹਾ ਪਾਇਆ ਹੋਇਆ ਲੰਮਾ ਜਿਹਾ ਕੁੜਤਾ ਹੁੰਦਾ ਜਿਵੇਂ ਤੇ ਉਹ ਲੰਮਾ ਸੀ ਤੇ ਚੌੜਾ ਜਿਹਾ ਆਮ ਕਰਕੇ ਗੋਲ ਆਕਾਰ ਦੇ ਚੌਧਰੀ ਜਿਹੜੇ ਪਾਉਂਦੇ ਸਨ ਚੋਲੇ ਵਗੈਰਾ ਉਹ ਥੱਲੇ ਉਹ ਘੱਗਰੀ ਨੁਮਾ ਜਿਹੇ ਬਣੇ ਹੁੰਦੇ ਸਨ ਤੋ ਬੜੇ ਵੱਡੇ ਆਕਾਰ ਦਾ ਇੱਕ ਜਾਮਾ ਜਿਹੜਾ ਸੀ ਉਹ ਕਪੂਰੇ ਨੇ ਆਪਣੇ ਸਰੀਰ ਤੇ ਪਾਇਆ ਹੋਇਆ ਚਾਲ ਸ਼ਿਗਰ ਤੇ ਬਹੁ ਬਿਸਤਰਿਓ ਤੇ ਜਦੋਂ ਤੇਜ ਚੱਲਦਾ ਤੇ ਉਹ ਜਿਹੜਾ ਚੋਲਾ ਇਹਦਾ ਖਿਲਰਦਾ ਜਦੋਂ ਤੇਜ਼ੀ ਨਾਲ ਟੁਰਦਾ ਚੌਧਰੀ ਕਪੂਰਾ ਤੇ ਉਹ ਚੋਲਾ ਜਿਹੜਾ ਪਾਇਆ ਹੋਇਆ ਨੇ ਸਰੀਰ ਤੇ ਉਹ ਖਿਲਰਦਾ ਓਨਾ ਹੀ ਜ਼ਿਆਦਾ ਚੌੜਾ ਹੁੰਦਾ ਹਾਥਨ ਸਾਥ ਸੰਭਾਰਤ ਨਾਈ ਤੇ ਉਹ ਜ਼ਿਆਦਾ ਵੱਡਾ ਹੋਣ ਕਰਕੇ ਖਿਲਰਦਾ ਚਾਰੇ ਪਾਸੇ ਤੇ ਹੱਥ ਨਾਲ ਉਹਨੂੰ ਸੰਭਾਲ ਕੇ ਨਹੀਂ ਚੱਲਦਾ ਤੇ ਲੰਮਾ ਵੀ ਜ਼ਿਆਦਾ ਸੀ ਥੱਲੇ ਉਹ ਜ਼ਮੀਨ ਤੇ ਵੀ ਲੱਗਦਾ ਸੀ ਤੇ ਜ਼ਮੀਨ ਤੇ ਲੱਗਦਾ ਜਦੋਂ ਖਿਲਰਿਆ ਹੋਇਆ ਤੇ ਮਿੱਟੀ ਵੀ ਉੱਡਦੀ ਹੈ ਨਾਲ ਤੇ ਉਹਨੂੰ ਸੰਭਾਲ ਕੇ ਨਹੀਂ ਪਿਆ ਟੁਰਦਾ ਇਕੱਠਾ ਕਰਕੇ ਨਹੀਂ ਪਿਆ ਟੁਰਦਾ ਔਰ ਕਾਹਲੀ ਕਾਹਲੀ ਟੁਰਿਆ ਜਾਂਦਾ ਚਲਤ ਉਡਾਵਤ ਰਜ ਮਗ ਮਾਈ ਔਰ ਟੁਰਿਆ ਆਉਂਦਾ ਤੇ ਇਹਦੇ ਚੋਲੇ ਦੇ ਨਾਲ ਮਿੱਟੀ ਉੱਡਦੀ ਹੈ ਜਿਹੜਾ ਪਾਇਆ ਹੋਇਆ ਇਹਨੇ ਜਾਮਾ ਵੱਡੇ ਆਕਾਰ ਦਾ ਹੈ ਸੰਭਾਲ ਕੇ ਨਹੀਂ ਚੱਲ ਰਿਹਾ ਜਦੋਂ ਚੱਲਦਾ ਤੇਜ਼ੀ ਦੇ ਨਾਲ ਚੱਲਦਾ ਤੇ ਉਹ ਇੱਦਾਂ ਖਿਲਰਦਾ ਉਹਦੇ ਨਾਲ ਜ਼ਮੀਨ ਦੇ ਉੱਤੋਂ ਮਿੱਟੀ ਜਿਹੜੀ ਆ ਉੱਡਦੀ ਆ ਇੱਦਾਂ ਮਿੱਟੀ ਉਡਾਉਂਦਾ ਆ ਰਿਹਾ ਤਿਮਈ ਸਤਿਗੁਰ ਕੇ ਟਿਗ ਆਇਓ ਉਸੇ ਤਰ੍ਹਾਂ ਚੱਲਦਾ ਚੱਲਦਾ ਮਿੱਟੀ ਉਡਾਉਂਦਾ ਉਡਾਉਂਦਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿੱਥੇ ਦਰਬਾਰ ਸਜਿਆ ਬਾਰ ਬਾਰ ਨਗਰ ਤੋਂ ਬਾਹਰ ਹੀ ਉਤਰੇ ਹੋਏ ਸਨ ਉੱਥੇ ਤੱਕ ਚੱਲਦਾ ਆ ਗਿਆ ਚਹਿਤ ਅਪਨ ਪੋ ਸਭਨ ਦਿਖਾਇਓ ਆਪਣਾ ਆਪ ਵਿਖਾਉਣਾ ਚਾਹੁੰਦਾ ਸੀ ਵੀ ਮੈਂ ਚੌਧਰੀ ਹੁੰਨਾ ਇਲਾਕੇ ਦਾ ਮੈਂ ਇਸ ਕਿਲੇ ਦਾ ਮਾਲਕ ਹਾਂ ਇਸ ਨਗਰ ਦਾ ਚੌਧਰੀ ਹਾਂ ਆਪਣੀ ਹੰਗਤਾ ਜੀ ਕੀਤੀ ਹੋਈ ਤੇ ਚੋਲਾ ਵੀ ਜਾਣ ਬੁੱਝ ਕੇ ਵੱਡਾ ਪਾ ਕੇ ਆਇਆ ਵੀ ਮੇਰੇ ਕੋਲ ਕੱਪੜਾ ਹੈ ਘਰ ਵਿੱਚ ਵੱਡੇ ਆਕਾਰ ਦਾ ਤੇ ਉਹ ਥੱਲੇ ਖਿਲਰਦਾ ਫਿਰੇ ਚੌਲਾ ਇਹਦਾ ਜਿਹੜਾ ਜਾਮਾ ਇਹਨੇ ਪਾਇਆ ਹੋਇਆ ਸਰੀਰ ਤੇ ਉਹਦੇ ਨਾਲ ਮਿੱਟੀ ਘੱਟਾ ਉੱਡਦਾ ਹੈ ਤੇ ਆਪਣਾ ਆਪ ਜਣਾਉਣ ਲਈ ਹੰਕਾਰ ਤੇ ਹੈਂਕੜ ਨਾਲ ਭਰਿਆ ਕਪੂਰਾ ਆਉਂਦਾ ਹੈ ਮਲਾਗਰ ਸਿੰਘ ਤਿਸ ਕੋ ਦੇਖ ਭਾਈ ਮਲਾਗਰ ਸਿੰਘ ਨੇ ਜਦੋਂ ਕਪੂਰੇ ਨੂੰ ਇਸ ਤਰ੍ਹਾਂ ਵੇਖਿਆ ਆਏ ਉਡਾਵਤ ਧੂਲ ਵਿਸ਼ੇਖ ਵੇਖਿਆ ਕਿ ਕਪੂਰਾ ਮਿੱਟੀ ਉਡਾਉਂਦਾ ਆ ਰਿਹਾ ਧੂੜ ਜਿਹੜੀ ਆ ਉਹਦੇ ਚੋਲੇ ਨਾਲ ਲੱਗ ਕੇ ਉੱਡਦੀ ਆ ਰਹੀ ਹੈ ਚੌਧਰੀ ਚਲੋ ਅਦਬ ਕੇ ਸਾਥ ਭਾਈ ਮਲਾਗਰ ਸਿੰਘ ਨੇ ਆਖਿਆ ਚੌਧਰੀ ਸਾਹਿਬ ਅਦਬ ਨਾਲ ਚਲੋ ਚੋਲਾ ਇਕੱਠਾ ਕਰਕੇ ਹੱਥ ਚ ਫੜ ਕੇ ਚਲੋ ਸਤਿਗੁਰਾਂ ਦਾ ਦਰਬਾਰ ਸਜਿਆ ਮਿੱਟੀ ਉਡਾਉਂਦਾ ਆ ਰਿਹਾ
बेनती की उन्हें भाई मिलागर योग नहीं सी। जदों पातशाह का दरबार सजया होया तो चोला मिट्टी उड़ाउंदा आवे, वह मिट्टी कट्टा उड़ के सतगुरां दे कोल आउणा, फिर जिहड़ा चोला पाया होया वी मिट्टी कट्टे नाल तूसर होया सतगुरां तक लै के आउणा। तो भाई मिलागर सिंह ने कहा जी अदब रखो चौधरी साहब जी, अदब दे नाल चोला संभाल के चल के आओ। गर्द उड़त बैठे गुरनाथ, तुहाडे चोले नाल गर्दा उड़ रहा है, ते अगे जगत गुरु पातशाह जी महाराज जी सजे हुए ने, कलगीधर पातशाह जी बिराजे हुए ने, योग नहीं। ये ध्यान उन्हां नूं भी देना चाहिए, इस कथा तो सीध लैनी चाहिए है। जेडे कई गुरमुख प्यारे जां माइयां बीबियां महाराज जी का प्रकाश हुंदा ते नाल झाड़ू फर के दरबार दे विच सतगुरां दे प्रकाश समय ही झाड़ू फेर दियां हुंदियां, जां कई वीर जेडे ने जदों पातशाह का प्रकाश होवे दरबार विच फिर झाड़ू दरबार विच नहीं फेरना, झाड़ू दरबार विच उदों फेरना जदों सतगुरां दा सुखासन हो के महाराज जी सुखासना ते बिराज जाण, ते सतगुरां दे प्रकाश तो पहला झाड़ू आदक फेर के आन साफ सफाई कर दिओ। जदों दरबार सज जावे सतगुरां दा प्रकाश हो जावे फिर झाड़ू नहीं फेरना चाहिए, मर्यादा है। तो सतगुरु सच्चे पातशाह जी महाराज जी दे पास भाई मिलागर सिंह जी थोड़ा जा बार बार बैठे हुए सी, उधरों कपूरा आउंदा सी। कपूरे नूं कहिंदे चौधरी साहब तुहाडे चोले नाल गर्दा उड़ रहा है, अगे सतगुरु जी का दीवान सजया होया ते गर्दा उड़ के सतगुरां ते पवेगा, आप जी चोला संभाल के चल के आओ। वस्त्र संकोच पसारो नाए, ये अपना चोला संकोच लो, इकट्ठा करके पकड़ लो, इनू एदा पसार के ना आओ। सरल परल होए किस बिद जाए, भाई साहब भाई मिलागर सिंह जी कहंदे किवें सरल परल जा होया उन्हां, यानी कि टेढ़ा मेढा जा हो के टुरिया उन्हां, भी सीधा हो के प्यार नाल चल सतगुरां दे अदब दे विच, एदा बड़ी हैंकड़ दे विच टेढ़ा मेढा जा होया टुरिया उन्हां, चौधरी महाराज जी दा अदब रख। सहत अदायब साहिब देख, ते अदब नाल सतगुरु जी दे दर्शन कर, जे महाराज जी दे दर्शना नूं आया ते फिर अदब नाल सत्कार नाल दर्शन करो, अदब सहित महाराज जी दे दीदार करो। तज कर मन को मान विशेख, अपने मन दा मान छड़ के आओ चौधरी जी, ए मान त्याग के फिर सतगुरां दे दर्शन करो, क्योंकि इत्थों ही ये हुक्म हुंदा साधो मन का मान त्यागो, मन दा मान छड़ के त्याग के सतगुरां दे दर्शन करो। सिंह बाक सुन कर जन दावा, कहिंदे जदों भाई मिलागर सिंह दे बचन इन चौधरी कपूरे ने सुने, मानो इनू अग लग गई होवे, बचन अग दा काम कीते दे वास्ते, मन बन को लग अधिक जलावा, दावा अगन दे समान भाई मिलागर सिंह दे बचन इहदे मन रूपी जंगल नू साड़ के रख दिता उहना बचना ने, क्योंकि हंकारी सी। हालांकि भाई साहब ने तां समाति दित्ती है ना, सुभाविक अक्सर कई बार इदां वेखण नू मिलदा गुरु धामां गुरु अस्थाना ते, जे कोई गुरमुख प्यारा भाई टोकदा है कि आ भाई योग नहीं तुसी इदा ना करो, ते अगों लड़न नूं पैंदे हन वी तू ज़्यादा मैनू मत दिना, सेवादारां नाल ही गुरु घर दे जिहड़े सेवादार हुंदे उहनां नाल ही कई लड़दे वेखे जांदे ने, उह कह देण कि भाई इह पैर चरण धो के जाओ चरण कुंड च, उत्थे ही कई लड़दे हुंदे आ, नहीं जांदे जी असीं पैर नहीं धोंदे, असीं नहीं पैर धो के अंदर जाणा, उत्थे लड़ाई करन लग पैंदे। हालांकि वह भी तो एक सत्कार वजों ही कह रहा भी चरण धो के सतगुरां दे दरबार च जाओ, जां कोई सिर कज के जाओ, कोई भी अदब दे जिथे सानू कोई अदब सिखाउंदा कि सतगुरां दे अदब दे नाल जाके दर्शन दीदारे करो, उहदा तां सगो धन्नवाद करना चाहीदा है। तो अक्सर असीं इदां गुरु धामां गुरु अस्थाना ते वेखदे आं लड़दे होया नूं, इह योग नहीं है। कपूरा भी उहो जिहा सी भी मैं चौधरी हुन्ना, यह मैनू कौन हुंदा टोकण वाला, मैं इलाके का चौधरी हाँ, तो गुरु जी साडे नगर विच आए हुए ने, मेरे कोल पदवी है,
भाई मलागर सिंह दे अकल वाले बोल जिहड़े उन्होंने अकल देने वास्ते कहे वह भी इहनू अग वांगू लगे ते जिवें जंगल नू अग लगदी है ना इदां मलागर सिंह दे बचन मन नू अग सी और इहदा हिरदा जिहड़ा सी मन वह जंगल जंगल सी वह जंगल नू मानो जिवें साड़ के सुभा कर दिता होवे किदों ज्वलत मन दीपक न्याई जां इस तरह कह दिए भी इहदा मन दीवे दी न्याई बलदा सी सिंह बाक बो बायु बुझाई और सिंह जी दे जिहड़े बचन सन भाई मलागर सिंह दे उह तेज हवा वांगू चले ते इहदा दीवा बुझा दिता होवे रिस जुत चित पा लख अपमाना इहने वेख्या मेरा अपमान कीता मैं चौधरी इलाके का यह पता नहीं कौन गुरु का निगाह जा सिख सेवादार इन्हें मैनू टोकिया मेरा अपमान किया मेरा अनादर किया बस ना बसाए ना सके बखाना बस तो नहीं चलिया पता लागे ही सतगुरु जी का दरबार सी जे कितें आसे पासे हुंदा ते चंगी तरह लड़दा कपूरा पर वेख्या भी नाल ही कुछ दूरी ते सामने सतगुरु जी वेख रहे सन इहदा बस नहीं चलिया भाई मलागर सिंह नूं अगों कुछ कह नहीं सकिया गुर समीपोए बंधन ठानी बड़े गुस्से दे नाल ही ना उहदे वल जिवें अखां जिहां करके टेढ़ियां जिहां ते महाराज जी वल चला गया ते जाके सतगुरु जी नूं मत्था टेकिया बैठ गयो तब पा मन हानी ते मन इहदा जिवें टुटिया जिहा बुझिया जिहा हुंदा ना इदां जाके सतगुरु जी दे कोल बहि गया इक प्रियंक पर सतगुर थिरे इक पलंगे ते सतगुरु कलगीधर पातशाह जी महाराज जी विराजमान सन सतगुरु सच्चे पातशाह जी बैठे हुए ने दुतिये पर प्रभ आयुध तरे नाल ही सतगुरां तो थोड़ा जा उच्चा एक पलंगा दूजा लगा होया कलगीधर दे उस पलंगे ते सतगुरु जी ने अपने शस्त्र टकाए हुए कलगीधर जी ने जिहड़े सतगुरां दे अपने गात्रे दे शस्त्र ने ओ शस्त्र महाराज जी ने दूजे पलंगे ते रखे हुए ने बड़े सत्कार नाल निर्मल चंद्र हास खग तारा बड़ी निर्मल धार वाली सोहनी तलवार महाराज जी दी गात्रे दी जिहदी बड़ी तिखी धार है ओ श्री साहब महाराज जी दा शोभनीक हो रहा दूजे पलंगे ते तारा गुण कुदंड बड़ पारा और नाल महाराज जी दा बड़ा मजबूत तनख जिहड़ा कठोर तनख है नौ टंका तनख ओ तनख भी उस तलवार दे नाल पिया होया तरकश भरे खरे कर तीर और एक पत्था तीरां नाल भरिया होया वह भी विच खड़ा कीता होया तीर सुहावत गुनी गहीर उस पलंगे ते महाराज जी दो शस्त्र पए ने खपरे तीर ने तलवार है और महाराज सच्चे पातशाह जी दा तनख है लागे एक पलंगे ते कलगीधर पातशाह जी बैठे हन एक चमर सतगुर सिर फिरे एक चवर साहब महाराज जी दे सीस ते फिर रहा कलगीधर जी ते चवर बरदार महाराज जी दे सीस ते चवर चुला रहा है दूसर शस्त्रन ऊपर टोरे दूजा चवर साहब लागे एक चवरदार खड़ा वो महाराज जी दे शस्त्रां दे उत्ते चवर चुला रहा एक सतगुरां दे सीस ते झुल रहा दूजा चवर साहब जिहड़ा है वह महाराज जी दे जिहड़े शस्त्र पए ने दूजे पलंगे ते बड़े सत्कार नाल क्योंकि महाराज जी ने शस्त्रां नू अपने पीर कहा है जिते शस्त्र नाम नमस्कार तामंग जिते अस्त्र पेयंग नमस्कार तेयंग शस्त्रां नू नमस्कार कीती है तीर तुही सहती तुही तुही तवर तरबार नाम तिहारो जो जपै पए सिंध भव पार महाराज जी नमस्कार करते हैं शस्त्रां नमो श्री बड़ैली नमस्कार करते हैं सरोई नू नमस्कार करते हैं तो इना तुही निशानी जीत की आज तुही जगबीर इदा शस्त्रां दी बड़ी महाराज जी ने महत्ता दसी है शस्त्र नाम माला बाणी विच कलगीधर स्वामी जी ने तो शस्त्रां दा बड़ा सत्कार पातशाह करते हैं पंथ विच अज भी शस्त्रां दा अदब है तख्त साहबाना ते आप जी दर्शन करो जिथे सतगुरां दा पीड़े ते प्रकाश हुंदा है नाल सोहणे थड़े दे उत्ते सतगुरां दे शस्त्रां दा प्रकाश हुंदा है तो शस्त्रां दी भी पूजा हुंदी है महाराज कलगीधर जी दे सीस ते चवर झुल रहा है लागे पलंगे ते शस्त्र पए ने
उन्हां शस्त्रां ते भी एक चवर बरदार चवर चुला रहा है। हेर कपूरा तरकत पाखे, कपूरे ने उहदा मन तां पिछे ही सड़िया बुझिया आया सी, ते सतगुरु जी नूं इदां वेख के ते लागे पलंगे ते शस्त्रां नूं वेख के इहदा मन जिहड़ा हंकार नाल भरिया होया सी ਇਹ ਬੋਲਿਆ ਤਰਕ ਕਰਦਿਆਂ ਸਤਿਗੁਰੂ ਜੀ ਨੂੰ ਕਹਿਣ ਲੱਗਾ ਭਲੇ ਬਣਾਏ ਸ਼ਸਤਰ ਇਹ ਰਾਖੇ ਕਹਿਣ ਲੱਗਾ ਗੁਰੂ ਜੀ ਇਹ ਸ਼ਸਤਰ ਬੜੇ ਸਜਾ ਕੇ ਰੱਖੇ ਨੇ ਇਹ ਸ਼ਸਤਰ ਇਹ ਤੁਸੀਂ ਬੜੇ ਇੱਦਾਂ ਸਜਾ ਕੇ ਰੱਖੇ ਨੇ ਭਲੇ ਬਣਾ ਕੇ ਰਾਵਰ ਸਿਰ ਪਰ ਚਾਮਰ ਫੇਰਤ ਸਤਿਗੁਰੂ ਜੀ ਤੁਹਾਡੇ ਸੀਸ ਉੱਤੇ ਜਿਹੜਾ ਚਵਰ ਝੁੱਲ ਰਿਹਾ ਚਵਰ ਬਰਦਾਰ ਤੁਹਾਡੇ ਸੀਸ ਤੇ ਚਵਰ ਝੁਲਾ ਰਿਹਾ ਇਹ ਤੋ ਰੀਤ ਆਦਿ ਕੀ ਹੇਰਤ ਇਹ ਤਾਂ ਚਲੋ ਮਰਿਆਦਾ ਹੈ ਗੁਰੂ ਘਰ ਦੀ ਰਾਜਿਆਂ ਬਾਦਸ਼ਾਹਾਂ ਦੇ ਸਿਰਾਂ ਤੇ ਵੀ ਚਵਰ ਜਿਹੜੇ ਨੇ ਝੁੱਲਦੇ ਨੇ ਗੁਰੂ ਘਰ ਦੇ ਵਿੱਚ ਵੀ ਇਹ ਮਰਿਆਦਾ ਤੁਹਾਡੇ ਤੋਂ ਵੱਡੇ ਸਤਿਗੁਰਾਂ ਦੇ ਸੀਸ ਤੇ ਵੀ ਏਦਾਂ ਹੀ ਚਵਰ ਝੁੱਲਦੇ ਸਨ ਦੂਸਰ ਸ਼ਸਤਰਨ ਪਰ ਫੇਰਵਾਵੋ ਪਰ ਮੈਂ ਬੜਾ ਹੈਰਾਨ ਹੋ ਰਿਹਾ ਵੀ ਦੂਜਾ ਚਵਰ ਤੁਹਾਡੇ ਨਾਲ ਪਲੰਘੇ ਤੇ ਜਿਹੜੇ ਸ਼ਸਤਰ ਪਏ ਨੇ ਤੁਸੀਂ ਉਹਨਾਂ ਤੇ ਵੀ ਫਰਵਾ ਰਹੇ ਹੋ ਤੁਹਾਡੇ ਸੀਸ ਤੇ ਚਵਰ ਝੁੱਲ ਰਿਹਾ ਪਰ ਲਾਗੇ ਜਿਹੜੇ ਸ਼ਸਤਰ ਪਏ ਨੇ ਉਹਨਾਂ ਤੇ ਵੀ ਤੁਸੀਂ ਚਵਰ ਝੁਲਾ ਰਹੇ ਹੋ ਮੈਨੂੰ ਇਹਦੀ ਗੱਲ ਸਮਝ ਨਹੀਂ ਆਈ ਇਹ ਤੋ ਰੀਤ ਨਹੀਂ ਬਿਦਤਾਵੋ ਇਹ ਤਾਂ ਤੁਸੀਂ ਨਵੀਂ ਮਰਿਆਦਾ ਪ੍ਰਗਟ ਕਰ ਦਿੱਤੀ ਹੈ ਇਹ ਤਾਂ ਨਵੀਂ ਰੀਤ ਚਲਾ ਦਿੱਤੀ ਹੈ ਧੂਪ ਤੁਖਾਵਤ ਚੰਦਨ ਚਰਚਨ ਧੂਪ ਤੁਖਾਣੀ ਚੰਦਨ ਦਾ ਚਰਚਨ ਕਰਨਾ ਫੂਲਨ ਮਾਲ ਬਿਲਾਸੇ ਅਰਚਾ ਫੁੱਲਾਂ ਦੀ ਮਾਲਾ ਭੇਟ ਕੀਤੀ ਹੋਈ ਆ ਨਾਲ ਅਰਚਨਾ ਕੀਤੀ ਜਾ ਰਹੀ ਆ ਸ਼ਸਤਰਾਂ ਦੀ ਸੁਣ ਸ਼੍ਰੀ ਮੁਖ ਤੇ ਕਹਿ ਸਮਝਾਇਓ ਇਹਦੀ ਨੀ ਮੈਨੂੰ ਸਮਝ ਆਈ ਵੀ ਕਦੇ ਸ਼ਸਤਰਾਂ ਹਥਿਆਰਾਂ ਤੇ ਵੀ ਚਵਰ ਝੁਲਦਾ ਹੁੰਦਾ ਕਦੇ ਸ਼ਸਤਰਾਂ ਨੂੰ ਵੀ ਫੁੱਲਾਂ ਦੀਆਂ ਮਾਲਾਵਾਂ ਭੇਟ ਹੁੰਦੀਆਂ ਨੇ ਅਰਚਨਾ ਹੁੰਦੀ ਹੈ ਚੰਦਨ ਦਾ ਚਰਚਨ ਹੁੰਦਾ ਜਦੋਂ ਕਪੂਰੇ ਨੇ ਇਸ ਤਰ੍ਹਾਂ ਤਰਕ ਕੀਤਾ ਤੇ ਸੁਣ ਕੇ ਕਲਗੀਧਰ ਸਵਾਮੀ ਸੱਚੇ ਪਾਤਸ਼ਾਹ ਜੋ ਸਾਰੇ ਜਗਤ ਦੇ ਸਿਰਮੌਰ ਹਨ ਬੋਲੇ ਸ਼ਸਤਰਨ ਅਦਬ ਚਹਿ ਰਖਵਾਇਓ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਪੂਰਾ ਜੀ ਇਹ ਸ਼ਸਤਰ ਹਨ ਇਹਨਾਂ ਸ਼ਸਤਰਾਂ ਦਾ ਅਦਬ ਰੱਖਣਾ ਤੇ ਰਖਾਉਣਾ ਸਿਖਾ ਰਹੇ ਹਾਂ ਆਖੀ ਆਏ ਅਪਾਵਨ ਥਿਰੈ ਇਹ ਸ਼ਸਤਰਾਂ ਦੇ ਅਦਬ ਵਜੋਂ ਚਵਰ ਝੁੱਲ ਰਿਹਾ ਮੱਖੀਆਂ ਫਿਰਦੀਆਂ ਨੇ ਇੱਥੇ ਉਹ ਮੱਖੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਗੰਦ ਤੋਂ ਬਹਿ ਕੇ ਆਉਂਦੀਆਂ ਨੇ ਜਦੋਂ ਆ ਕੇ ਇਹਨਾਂ ਸ਼ਸਤਰਾਂ ਤੇ ਬਹਿਣਗੀਆਂ ਤੇ ਸ਼ਸਤਰ ਅਪਾਵਨ ਹੋਣਗੇ ਉਹਨਾਂ ਮੱਖੀਆਂ ਤੋਂ ਵੀ ਉਹ ਮੱਖੀਆਂ ਆ ਕੇ ਸ਼ਸਤਰਾਂ ਤੇ ਨਾ ਬੈਠਣ ਮੱਛਰ ਵਗੈਰਾ ਜਾਂ ਹੋਰ ਗੰਦਗੀ ਜਿਹੜੀ ਆ ਉਹ ਇਹਨਾਂ ਸ਼ਸਤਰਾਂ ਤੇ ਨਾ ਪਵੇ ਇਹਨਾਂ ਸ਼ਸਤਰਾਂ ਦੇ ਅਦਬ ਵਾਸਤੇ ਅਸੀਂ ਇਹ ਚਵਰ ਸਾਹਿਬ ਇਹਨਾਂ ਤੇ ਚਲਵਾਣਾ ਕਰ ਰਹੇ ਹਾਂ ਜਮਰ ਟੁਰਤ ਸੋ ਬਰਜਨ ਕਰੇ ਜਦੋਂ ਚਵਰ ਸਾਹਿਬ ਝੁੱਲਦਾ ਉਹ ਮੱਖੀ ਮੱਛਰ ਜਿਹੜਾ ਉਹ ਪਾਸੇ ਹਟਦਾ ਇਸ ਕਰਕੇ ਅਸੀਂ ਇਹਨਾਂ ਤੇ ਚਵਰ ਝੁਲਾ ਰਹੇ ਹਾਂ ਇਹ ਸਭ ਕੇ ਸਿਰ ਮੋਰ ਸੁਰਨ ਮੈਂ ਇਹ ਸ਼ਸਤਰ ਕਪੂਰਾ ਜੀ ਸਭ ਤੋਂ ਸਿਰਮੌਰ ਨੇ ਇਹ ਦੁਨੀਆਂ ਦੇ ਜਿੰਨੇ ਦੇਵਤੇ ਨੇ ਜਿੰਨੀਆਂ ਦੇਵੀਆਂ ਨੇ ਉਹਨਾਂ ਸਾਰਿਆਂ ਤੋਂ ਸ਼ਿਰਮੋਰ ਨੇ ਸ਼ਸਤਰ ਦੇਵੀਆਂ ਤੋਂ ਵੀ ਤੇ ਦੇਵਤਿਆਂ ਤੋਂ ਵੀ ਇਹ ਸਿਰਮੌਰ ਹਨ ਦੇ ਰਿਪ ਗਨ ਤੇ ਫਤਿਹ ਸੋਰਨ ਮੈਂ ਸੁਣੋ ਕਿਉਂ ਨੇ ਸਿਰਮੌਰ ਇਹ ਉਹੀ ਸ਼ਸਤਰ ਨੇ ਜਿੱਥੇ ਜੰਗ ਦੇ ਮੈਦਾਨ ਦੇ ਵਿੱਚ ਵੈਰੀਆਂ ਤੋਂ ਇਹਨਾਂ ਸ਼ਸਤਰਾਂ ਕਰਕੇ ਜਿੱਤ ਪ੍ਰਾਪਤ ਹੁੰਦੀ ਹੈ ਇਹਨਾਂ ਸ਼ਸਤਰਾਂ ਨਾਲ ਫਤਿਹ ਪ੍ਰਾਪਤ ਹੁੰਦੀ ਹੈ ਪ੍ਰਿਥੀ ਸੁਰਗ ਕੋ ਰਾਜ ਕਨੇਰਾ ਇਹਨਾਂ ਸ਼ਸਤਰਾਂ ਦੇ ਅਧੀਨ ਇਸ ਲੋਕ ਦਾ ਵੀ ਰਾਜ ਹੈ ਤੇ ਸਵਰਗ ਦਾ ਵੀ ਰਾਜ ਹੈ ਜਿਹੜਾ ਸ਼ਸਤਰਧਾਰੀ ਸੂਰਮਾ ਉਹ ਧਰਤੀ ਵੀ ਜਿੱਤ ਲੈਂਦਾ ਤੇ ਸਵਰਗ ਵੀ ਜਿੱਤ ਲੈਂਦਾ ਹੈ ਹਾਂਜੀ ਓਜ ਸੁਰ ਅਸੁਰ ਕਰ ਵਡੇਰਾ ਸੁਰਾਂ ਤੇ ਅਸੁਰਾਂ ਦਾਨਵਾਂ ਦਾ ਵੱਡਾ ਜਿਹੜਾ ਬਲ ਹੈ ਉਹ ਇਹਨਾਂ ਸ਼ਸਤਰਾਂ ਦੇ ਨਾਲ ਉਹਨਾਂ ਨੂੰ ਵੀ ਕਾਬੂ ਕੀਤਾ ਜਾ ਸਕਦਾ ਹੈ ਸਭ ਸ਼ਸਤਰਨ ਕੇ ਹੈ ਅਨੁਸਾਰੇ ਇਹ ਵੱਡੇ ਵੱਡੇ ਦੇਵਤੇ ਦਾਨਵ ਸਾਰੇ ਸ਼ਸਤਰਾਂ ਦੇ ਅਨੁਸਾਰ ਹਨ ਇਹਨਾਂ ਸ਼ਸਤਰਾਂ ਦੇ ਅਧੀਨ ਸ਼ਸਤਰਨ ਕੇ ਅਧੀਨ ਹੈ ਰਾਜ ਜੋ ਨਾ ਧਰੈ ਤਿਸ ਬਿਗੜੈ ਕਾਜ ਇਹਨਾਂ ਸ਼ਸਤਰਾਂ ਦੇ ਅਧੀਨ ਹੈ ਸਭ ਕੁਝ ਜੋ ਇਨ ਤਰੇ ਸੋ ਹੋਏ ਬਲ ਪਾਰੇ ਜਿਹੜਾ ਇਹਨਾਂ ਸ਼ਸਤਰਾਂ ਨੂੰ ਧਾਰਨ ਕਰਦਾ ਉਹ ਬਲੀ ਹੋ ਜਾਂਦਾ ਹੈ ਉਹ ਬਲਵਾਨ ਹੋ ਜਾਂਦਾ ਹੈ
महाराज जी कहते बिना शस्त्र बांधे नरंग भेड़ जानो गहे कान ता के कितैलो सधानो। जेड़ा भाई शस्त्र भी होना शस्त्र भी होनी जो नर होई जेड़ा शस्त्रां तो भी होना मनुख है उहदे कान तो फड़ के जिधर मर्जी कोई लै जावे उहनू जिवें भेड़ नू फड़ के लै जाईदा है। पातशाह कहिंदे शस्त्रां दे अधीन बल है शस्त्रां दे अधीन पृथ्वी दा राज है शस्त्रां दे अधीन स्वर्ग दा राज है देवते दानव उह भी इन्हां शस्त्रां तो भय भीत हुंदे हन। इन सम शक्तवंत ने को इना शस्त्रा दे समान शक्तवंत कोई नहीं जो कर तरे बली होए सो। देखो किन्ने शक्ति वाले शस्त्र ने किसे कमजोर जे बंदे दे हाथ च भी तलवार होवे ते उहनू भी बली बना दिंदी आ ते हजारां बंदियां नू अगे ला लैंदा उह कल्ली तलवार नाल ही शस्त्रधारी हो जाए। कहिंदे तां जे कोई कमजोर व्यक्ति भी इस शस्त्र नू धारण कर लवे तां उहनू भी बल वाला बना दिंदे ने ऐसे बली हन। आद अकाल पुरख कर तारा आद जो सारे जगत दा मुढ है अकाल पुरख वाहिगुरु जगत दा करतार है प्रथम खड़ग तिन रचियो उदारा। महाराज जी कहिंदे अकाल पुरख ने सब तो पहला खड़ग पैदा कीती सी तदे गुरदेव ने चंडी दी वार विच बचन कहे ने खंडा प्रथम साज कै जिन सब सह सारे उपाया ब्रह्मा बिशन महेश साज कुदरती दा खेल रचाए बनाया सिरजे दानो देवते तिन अंदर बाद रचाया तैथों ही बल राम लै नाल बाणा दे सिर काया तैथों ही बल कृष्ण लै कंस केसी पकड़ गिराया। ये शस्त्रां दी महिमा है। सब तो पहला वाहिगुरु ने कलगीधर जी कहिंदे खंडा पैदा कीता शस्त्र इसे तो जगत की उत्पत्ति हुई है शक्ति है आद शक्ति है। माननीय सुर असुरन केरे ये शस्त्र देवत्यां दे भी पूजनीक ने ते दानवां दे भी पूजनीक ने। हाँ जी तरे सो पूजे होए सो बडेरे जेड़ा इन्हां नूं धारण करदा है वह पूजिया जांदा है ओदा सत्कार हुंदा है। नर बपरे की गिनती कहा कहंदे बेचारे नर दी की गिनती है अस्तुज श्री अकाल है महा। ए कह दिए के ए श्री अस्तुज अकाल पुरख वाहिगुरु परमेश्वर दा भी निशान है। ए अस्तुज अस्तुज दा अस नाम हुंदा तलवार दा भगौती दा तुज नाम हुंदा त्वजा दा परमेश्वर दी जिहड़ी त्वजा है ना वह इस तलवार करके है भगौती करके उहदा निशान परमात्मा दे अकाल पुरख दे दरबार दे विच जिहड़ा निशान साहब झूलदा उहदे ते तलवार सोभदी है। अस तुज तदे ही कहा जे अस तुज तब सरनी परे परमेश्वर नूं अस तुज रूप कहा वर्णन कीता है। हाँ जी सुन कर तूषण होए कपूरे खंड बेहंडंग खल दल खंडंग अतरण मंडंग बर बंडंग भगदंड अखंडंग तेज प्रचंडंग ज्योत अमंडंग पान प्रभंग सुख संता करणंग दुर्मत दरणंग कल्पक हरणंग आस सरणंग जय जय जग कारण शिष्ट उभारण मम प्रतपारण जय तेगंग। तेग रूप अकाल पुरख दा ही रूप जान के महाराज जी ने आराधना कीती है। ਜਦੋਂ ਪਰਮੇਸ਼ਰ ਨੂੰ ਆਰਾਧਦੇ ਹਨ ਤਾਂ ਉਹਨੂੰ ਭਗਉਤੀ ਰੂਪ ਵਿੱਚ ਆਰਾਧ ਕੇ ਕਹਿੰਦੇ ਨੇ ਪ੍ਰਥਮ ਭਗਉਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਏ। ਉਸ ਵਾਹਿਗੁਰੂ ਪਰਮੇਸ਼ਰ ਨੂੰ ਇਹ ਸ਼ਸਤਰਾਂ ਦਾ ਰੂਪ ਅਕਾਲ ਪੁਰਖ ਦੇ ਵਿੱਚ ਹੀ ਹੈ ਉਹਦੇ ਤੋਂ ਵੱਖਰੀ ਨਹੀਂ ਹੈ ਇਹ ਸ਼ਕਤੀ। ਮਹਾਰਾਜ ਜੀ ਕਹਿੰਦੇ ਪ੍ਰਚੰਡ ਸ਼ਕਤੀ ਹੈ ਇਹ ਦੋ ਹੀ ਸ਼ਕਤੀਆਂ ਨੇ ਸੰਸਾਰ ਵਿੱਚ ਚੱਲਦੀਆਂ ਦੇਗ ਤੇਗ ਜਗ ਮੈਂ ਦੋ ਚਲੈ ਰਾਖ ਆਪ ਮੋਹੇ ਔਰ ਨਾ ਦਲੈ। ਇਹ ਦੋਵੇਂ ਸ਼ਕਤੀਆਂ ਨੇ ਦੇਗ ਦੀ ਵੀ ਔਰ ਤੇਗ ਦੀ ਵੀ ਅਤੇ ਜਿਨ੍ਹਾਂ ਦੇ ਪਾਵਨ ਦਰਬਾਰ ਵਿੱਚ ਬੈਠੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਤੇਗ ਬਹਾਦਰ ਵੀ ਕਿਹਾ ਜਾਂਦਾ ਉਹ ਤੇਗ ਦੇ ਬਹਾਦਰ ਵੀ ਨੇ। ਇੱਕ ਵਿਦਵਾਨ ਕਹਿੰਦਾ ਜਦੋਂ ਮੈਂ ਸਤਿਗੁਰਾਂ ਦੇ ਲੰਗਰਾਂ ਵਿੱਚ ਲੰਗਰ ਵਰਤਦਾ ਵੇਖਦਾ ਹਜ਼ਾਰਾਂ ਲੋਕ
गुरदेव दे लंगरां विच्चों भोजन छक के तृप्त हो के खेड़े नाल जांदे वेखदा हाँ तां कहिंदा मैं सोचदा कि कल्ले तेग बहादुर नहीं सतगुरु जी देग दे भी बहादुर हन। तो ये दो ही ने शक्तियां संसार विच। हाँ जी सुन कर तूषण होए कपूरे। कपूरे ने जदों सतगुरु जी दे बचन सुने ते सुन के चुप कर गया। गुर बचन निश्चा कियो ना कूरे। चुपे ने सतगुरां दे बचना ते निश्चा नहीं किया। उहदे मन च ना तसली जी नहीं आई भी ये तलवार भला परमात्मा दी शक्ति ये कोई परमेश्वर दा रूप ने शस्त्र भला। इदां इहदे मन दे विच ना शंका जा रहा। ਇਹਦੇ ਮਨ ਚੋਂ ਸ਼ੰਕਾ ਨਹੀਂ ਗਿਆ। ਅੰਤਰ ਜਾਮੀ ਜਾਣ ਬਖਾਨਾ। ਹੁਣ ਸਤਿਗੁਰਾਂ ਨੂੰ ਕਿਹੜਾ ਕੁਝ ਲੁਕਿਆ ਹੋਇਆ ਸੀ। ਅੰਤਰ ਜਾਮੀ ਜਾਣ ਗਏ ਤੇ ਇਹਦੇ ਮਨ ਦੀ ਜਾਣ ਕੇ ਸਤਿਗੁਰੂ ਜੀ ਬੋਲੇ ਸੁਣੋ ਕਪੂਰ ਸਿੰਘ ਤਰਕਾਨਾ। ਮਹਾਰਾਜ ਜੀ ਕਹਿੰਦੇ ਹਾਂ ਕਪੂਰਾ ਜੀ ਸੁਣੋ, ਸੁਣ ਕੇ ਸਾਡਾ ਬਚਨ ਧਿਆਨ ਨਾਲ ਸੁਣੋ। ਨੈ ਲਗ ਕਰ ਹੈ ਰਾਜ ਤੁਹਾਰਾ। ਅਸੀਂ ਚਾਹੁੰਦੇ ਹਾਂ ਵੀ ਤੇਰਾ ਉਹ ਸਤਲੁਜ ਦਰਿਆ ਤੱਕ ਰਾਜ ਕਰ ਦਈਏ। ਪਾਤਸ਼ਾਹ ਕਹਿੰਦੇ ਨੈ ਦਾ ਮਤਲਬ ਉਹ ਫਿਰੋਜ਼ਪੁਰ ਦੀ ਜਿੱਥੇ ਹੱਦ ਲੱਗਦੀ ਹੈ ਜਾ ਕੇ। ਮਹਾਰਾਜ ਜੀ ਕਹਿੰਦੇ ਉੱਥੇ ਤੱਕ ਤੇਰਾ ਰਾਜ ਕਰ ਦਈਏ। ਗਜਬਾਜੀ ਦਲ ਵਧੇ ਉਦਾਰਾ। ਤੁਹਾਨੂੰ ਘੋੜੇ ਦੇ ਦਿਆਂਗੇ, ਬੇਅੰਤ ਘੋੜੇ ਹੋਣਗੇ, ਹਾਥੀਆਂ ਦੇ ਦਲ ਤੁਹਾਡੇ ਕੋਲ ਹੋਣਗੇ। ਤੁਰਕਨ ਸੰਗ ਜੰਗ ਕੇ ਕਾਰਨ। ਤੁਰਕਾਂ ਦੇ ਨਾਲ ਜੰਗ ਲੜਨ ਵਾਸਤੇ ਦੇਹੋ ਦੁਰਗ ਦੇਖੋ ਦਲ ਦਾਰੁਨ। ਸਾਨੂੰ ਆਪਣਾ ਕਿਲਾ ਦੇ ਦੇ ਬਸ, ਤੇਰਾ ਰਾਜ ਕਰ ਦਿਆਂਗੇ ਸਤਲੁਜ ਦਰਿਆ ਤਾਈ। ਬੇਅੰਤ ਘੋੜੇ ਹਾਥੀ ਤੇਰੇ ਕੋਲ ਹੋਣਗੇ, ਸਾਨੂੰ ਇਹ ਤੇਰਾ ਕਿਲਾ ਦੇ ਦੇ ਲੜਨ ਵਾਸਤੇ ਮਲੇਛਾਂ ਨਾਲ, ਤੇ ਤੂੰ ਵੇਖ ਕਿਵੇਂ ਭਿਆਨਕ ਜੰਗ ਹੁੰਦਾ ਹੈ। ਲਸ਼ਕਰ ਨੌ ਰੰਗ ਕੋ ਲੜ ਮਾਰੇ। ਨਰੰਗੇ ਦਾ ਜਿਹੜਾ ਲਸ਼ਕਰ ਹੈ ਉਹਦੇ ਨਾਲ ਲੜ ਕੇ ਉਹਨੂੰ ਮਾਰਾਂਗੇ। ਕਾਤੁਰ ਤੁਰਕ ਪਲਾਵਤ ਹਾਰੇ। ਔਰ ਜਿਹੜੇ ਕਾਇਰ ਤੁਰਕ ਨੇ ਉਹ ਸਾਰੇ ਡਰ ਕੇ ਭੱਜ ਜਾਣਗੇ। ਸੁਣ ਕਰ ਦੀਨ ਹੋਏ ਕਰ ਕਹਿ। ਸੁਣ ਕੇ ਅੱਗੋਂ ਕਪੂਰਾ ਬੋਲਿਆ ਕਹਿਣ ਲੱਗਾ ਹਮ ਮੈਂ ਕਹਾਂ ਸ਼ਕਤ ਇਮ ਅਹੇ। ਕਹਿਣ ਲੱਗਾ ਜੀ ਸਾਡੇ ਚ ਇੰਨੀ ਸ਼ਕਤੀ ਕਿੱਥੇ। ਰਿਪ ਸਮ ਜਾਨ ਤੁਰਤ ਗਹਿ ਮੋਏ। ਅਸੀਂ ਤੁਰਕਾਂ ਨਾਲ ਲੜੀਏ, ਤੁਰਕ ਮੈਨੂੰ ਆਪਣਾ ਦੁਸ਼ਮਣ ਜਾਣ ਕੇ ਫੜ ਲੈਣਗੇ। ਮਾਰੇ ਫਾਸੀ ਦੇ ਕਰ ਕ੍ਰੋਹ। ਗੁੱਸੇ ਵਿੱਚ ਆ ਕੇ ਮੈਨੂੰ ਫਾਹੇ ਚਾੜ ਕੇ ਮਾਰ ਦੇਣਗੇ ਜੇ ਉਹਨਾਂ ਨੂੰ ਪਤਾ ਲੱਗਾ ਵੀ ਮੈਂ ਤੁਹਾਡੀ ਮਦਦ ਕੀਤੀ ਹੈ। ਸ਼੍ਰੀ ਗੁਰ ਤੁਮ ਤੋ ਬੇਪਰਵਾਹ। ਸਤਿਗੁਰੂ ਜੀ ਤੁਸੀਂ ਤਾਂ ਬੇਪਰਵਾਹ ਹੋ। ਬਿਗੜ ਲਰੇ ਤੁਰਕੇਸ਼ਵਰ ਸ਼ਾਹ। ਤੁਸੀਂ ਵਿਗਾੜ ਕਰਕੇ ਔਰੰਗਜ਼ੇਬ ਬਾਦਸ਼ਾਹ ਨਾਲ ਲੜ ਪਏ, ਤੁਸੀਂ ਤਾਂ ਬੇਪਰਵਾਹ ਹੋ। ਲੱਖੋ ਨਰ ਮਾਰੇ ਮਰਵਾਏ। ਲੱਖਾਂ ਲੋਕ ਤੁਸੀਂ ਤੁਰਕਾਂ ਦੇ ਮਾਰੇ ਨੇ ਤੇ ਆਪਣੇ ਮਰਵਾਏ ਹਨ। ਆਨੰਦਪੁਰ ਉਜਾੜ ਕਰ ਆਏ। ਸ਼੍ਰੀ ਆਨੰਦਪੁਰ ਸਾਹਿਬ ਉਜਾੜ ਕੇ ਆ ਗਏ ਹੋਏ ਸਾਡੇ ਇਸ ਇਲਾਕੇ ਵਿੱਚ। ਭਲੀ ਸਿੱਖ ਅਬ ਦੇਵਨ ਲਾਗੇ। ਮਹਾਰਾਜ ਆ ਕੇ ਮੈਨੂੰ ਵੀ ਤੁਸੀਂ ਇਹ ਚੰਗੀ ਸਿੱਖਿਆ ਦੇਣ ਲੱਗਿਓ ਉਜੜਨ ਵਾਲੀ। ਆਪ ਤੁਸੀਂ ਆਨੰਦਪੁਰ ਸਾਹਿਬ ਉਜਾੜ ਕੇ ਲੱਖਾਂ ਤੁਰਕ ਮਾਰ ਕੇ ਆਪਣੇ ਬੰਦੇ ਮਰਵਾ ਕੇ ਆ ਗਏ ਹੋ। ਜਿਸ ਤੇ ਬਚੇ ਨਾ ਕਿਤ ਕੋ ਭਾਗੇ। ਆ ਕੇ ਮੈਨੂੰ ਵੀ ਇਹੀ ਅਕਲ ਸਾਨੂੰ ਵੀ ਸਿਖਾਉਣ ਲੱਗੇ ਹੋ ਵੀ ਸਾਡੇ ਚੋਂ ਵੀ ਕੋਈ ਨਾ ਬਚੇ ਤੇ ਭੱਜ ਕੇ ਵੀ ਨਾ ਕੋਈ ਬਚ ਸਕੇ। ਤਿੰਨ ਤੁਰਕਨ ਤੇ ਮੋਏ ਬਿਗਾਰੋ। ਇਹਨਾਂ ਤੁਰਕਾਂ ਤੋਂ ਕੋਈ ਭੱਜ ਕੇ ਬਚ ਨਹੀਂ ਸਕਦਾ, ਉਹਨਾਂ ਤੋਂ ਤੁਸੀਂ ਮੇਰਾ ਉਹਨਾਂ ਨਾਲ ਮੇਰੀ ਲੜਾਈ ਕਰਾਉਣਾ ਚਾਹੁੰਦੇ, ਉਹਨਾਂ ਨਾਲ ਮੈਨੂੰ ਲੜਾਉਣਾ ਚਾਹੁੰਦੇ ਹੋ। ਜਿਮ ਉਜਰੇ ਤਿਮ ਮੋਏ ਉਜਾਰੋ। ਮਹਾਰਾਜ ਤੁਹਾਡਾ ਕੋਈ ਘਰ ਘਾਟ ਨਹੀਂ ਰਿਹਾ, ਉਜੜ ਗਏ ਹੋ ਤੁਸੀਂ ਤੇ ਜਿਵੇਂ ਆਪ ਉਜੜੇ ਓਦਾਂ ਮੈਨੂੰ ਉਜਾੜਨਾ ਚਾਹੁੰਦੇ ਹੋ। ਕਪੂਰਾ ਇੱਦਾਂ ਬੋਲਦਾ। ਹਾਂਜੀ ਹਮ ਤੋ ਬੰਦੇ ਨਿਤ ਪਾਤਸ਼ਾਹੀ। ਮਹਾਰਾਜ ਅਸੀਂ ਬਾਦਸ਼ਾਹ ਦੇ ਬੰਦੇ ਹੁੰਨੇ ਹਾਂ, ਅਸੀਂ ਸਰਕਾਰ ਦੇ ਬੰਦੇ ਹਾਂ, ਸਰਕਾਰੀ ਬੰਦੇ ਹਾਂ। ਬਿਗਰੇ ਮਾਰੇ ਮੁਝ ਦੇ ਫਾਈ। ਜੇ ਮੈਂ ਵਿਗੜ ਗਿਆ ਉਹ ਮੈਨੂੰ ਮਾਰ ਦੇਣਗੇ ਫਾਹੇ ਚਾੜ ਕੇ। ਸੁਣ ਸਤਗੁਰ ਰਿਸ ਉਰ ਧਰ ਪਾਖਾ। ਜਦੋਂ ਕਪੂਰੇ ਨੇ ਇੱਦਾਂ ਦੇ ਬੱਕੜਵਾਦ ਬੋਲੇ ਨਾ ਮਹਾਰਾਜ ਜੀ ਨੂੰ ਅੱਗੋਂ, ਸੁਣ ਕੇ ਕਲਗੀਧਰ ਪਾਤਸ਼ਾਹ ਵੀਰ ਰਸ ਵਿੱਚ ਆਏ ਤੇ ਬੋਲੇ ਜੇਕਰ ਇਮ ਤੇਰੀ ਅਭਿਲਾਖਾ। ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਦਾ ਘਰ ਹੈ ਕਪੂਰਿਆ,
जे तू ये अभिलाखा रखना अपने मन विच भी तुरक तेनू फाहे चाड़ के मारन तो दे फास तुरक ही मारे जा तेरी इच्छा पूरी होवे तेनू तुरक ही फाहे चाड़ के मारनगे तू अभिलाखा ही यह की है ना साडे कोल आके ते इत्थे जिहो जी अभिलाखा करके आया तेरी पूरी होवेगी तेनू हुणे तुरक ही फाहे चाड़ के मारनगे गुण आव गुण तो कुछ ना बिचारे ना उना तेरा कोई गुण वेखना ना तेरा कोई अवगुण विचारना जिन शस्त्रन पर तर्क करंता आ तू जिना शस्त्रा ते तर्क करदा ना पिया होया ते इना शस्त्रा दे उत्ते तू किंतु करदा पिक प्रताप तिन ते डरपंता और कहंदे इना दा प्रताप वेख के उना तू तू डरेगा इना दा शस्त्रा दा ही प्रताप वेखेगा तुरकां दे हत्थां विच और डरेगा देन लगे हम अधिक बड़ाई असा ता तेनू अधिक बड़ियाई देन लगे सी कपूरिया तेनू मान देन लगे सी पयो निपाग न सके पाई पर तू निपागा तेरे भागां च नहीं तू वड़ियाई प्राप्त नहीं कर सकिया आनंदपुरा बस हे गो सदा पातशाह कहंदे तू कहना आनंदपुर साहब उजड़ गया पातशाह कहंदे आनंदपुर साहब रहिंदी दुनिया तक बसिया रहेगा ओ सदा वसदा रहेगा श्री आनंदपुर साहब सदा वसेगा इस थल ते तू ही होए अदा बसेगा कोट कपूरा भी पर कपूरिया तेरा इत्थे ना नहीं रहेगा तू इत्थों नहीं सदा वास्ते चला जाएगा तू एदे तू अदा दा मतलब वखरा हो जावेगा कोट कपूरे नगर तो जिनको बंदा करे सुबंध इना दा तू बंदा ओही तेनू बन्नणगे तू कहना ना भी मैं तुरकां दा बंदा हां महाराज कहंदे ओही तेनू बन्नणगे दे फांसी तो ए करे निकंद फाहे चाड़ के मारनगे तत अतत न मूरख जाने तू तत ते अतत सार ते असार नू नहीं पछाणदा मूर्ख हो रहा लाभ लेन ते तोटा माने तेनू लाभ देना चाहुंदे सी पर तू तोटा लेना चाहुंदा तू हानि कराना चाहुंदा अपनी पस जियो पेट परे पर सोवे पशुआं वांगू पेट भर भर के सोना जस जग गत पर लोक की खोवे संसार दा जस ते जगत दा ए खो लिया अगे परलोक भी खोया गया मत अंधे जानियो कछ नाई ए मत दे अन्ने तू साडी गल नू समझ नहीं सकिया जान नहीं सकिया सब सुख देत परे हो दुख माई असी तेनू सारे सुख देना चाहुंदे सां पर तू दुखा नू ग्रहण कीता जिन तुरकन पर उर परवासा जिना तुरकां ते तेनू बड़ा भरोसा तिन ते ही तुझ होए विनाशा उना तो ही तेरा विनाश होवेगा खे तोबरा बदन चढ़ाए खेदा तोबरा तेरे मुंह ते चाड़ के तेनू फाहे चढ़नगे फांसी दे मारे सहसाए और फांसी दे के तेनू मारनगे सुन शर्मिंद पयो कपूरा सुन के कपूरा बड़ा शर्मसार ते शर्मिंदा होया नीवी ग्रीव थिरियो कुछ कूरा झूठा सुन सिर नीवा जा करके बह गया महाराज जी दे सामने पुन उठ अपने सदन सिधारा उठ के फिर थले ही मुंह कीता होया अख उतां अख चक के नहीं वेखदा टुरिया जांदा वापस पयो श्राप दारुन दुख पारा इहनूं इह वी पता है जो गुरु साहब ने कह दिता हुणे सत होना पाली होत उल्टी गल परी सोचदा वे मैं चंगा भला लैन आया सी मेरी ता उल्टी हो गई भाव नुकसान हो गया परे ओ दुर्ग तकराई करी ए किले च जा बड़िया ते दरवाजे बंद करा ले द्वार किवाड़ असंजत करे किले दे दरवाजे बंद करके संगल मरवा दते असने होए गुरु बिच बरे सोचदा किते ऐसा ना होवे गुरु जी धक्के नाल अंदर आ वड़न
इस करके अंदरों दरवाजे बंद कर ले किले दे कपूरे ने पातशाही लश्कर चढ़े आवे ते जे पातशाही लश्कर चढ़ के आ गया जे गुरु जी इत्थे किले विच वड़ गए मार गर्द में दुर्ग मिलावे ओ मार के मेरा किला भी जेड़ा गर्द च मिला के रख देंगे या ते मूंद लिए दरवाजे इस करके ने मूर्ख ने दरवाजे ही बंद कर दते चित में चिंत माय उपराजे मन विच वड्डी चिंता करदा है गुरु बाक ने मूर्ख मानियो लियो न बर तो श्राप बखानियो सतगुरु सच्ची पातशाह जी दे बचन मूर्ख दे नहीं बन्ने सतगुरां दी बख्शिश नहीं लै सकिया महाराज सच्ची पातशाह जी दी उपठी नजर होई ਜਿਸ ਨਾਲ ਵੱਡੇ ਵੱਡੇ ਸੁਲਤਾਨ ਵੀ ਘਾਹ ਖਾਣ ਨੂੰ ਮਜਬੂਰ ਹੋ ਜਾਂਦੇ ਹਨ ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹੋ ਕਰਾਏਂਦਾ ਦਰ ਮੰਗਣ ਭਿੱਖ ਨਾ ਪਾਏਂਦਾ ਇਹਦੀ ਆਪਣੀ ਬਿਰਤੀ ਮੁਤਾਬਕ ਇਹਨੂੰ ਫਲ ਸਤਿਗੁਰਾਂ ਕੋਲੋਂ ਪ੍ਰਾਪਤ ਹੋਇਆ ਹੈ ਕਲਗੀਆਂ ਵਾਲੇ ਪਾਤਸ਼ਾਹ ਜੀ ਮਹਾਰਾਜ ਜੀ ਦਾ ਪਾਵਨ ਇਤਿਹਾਸ ਕਥਨ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੇਖੇ ਮਾਂ ਅਰਦਾਸ ਕਰਨੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਅਗਾਂਹ ਵਾਸਤੇ ਸਤਿਬੁੱਧੀ ਸਮਤ ਪ੍ਰਦਾਨ ਕਰਨ ਸਾਡਾ ਗਾਵਿਆ ਸੁਣਿਆ ਸਤਿਗੁਰੂ ਜੀ ਥਾਂਏ ਪਾ ਲੈਣ ਸਾਧ ਸੰਗਤ ਜੀ ਬੇਨਤੀ ਹੈ ਕੱਲ੍ਹ 27 ਤਰੀਕ ਨੂੰ ਇਸੇ ਸਮੇਂ ਸ਼ਾਮ ਨੂੰ 9ਵੇਂ ਪਾਤਸ਼ਾਹ ਜੀ ਮਹਾਰਾਜ ਜੀ ਦੇ 400 ਸਾਲਾ ਸ਼ਤਾਬਦੀ ਸਮਾਗਮ ਨੂੰ ਸਮਰਪਿਤ ਇੱਕ ਵਿਸ਼ਾਲ ਗਤਕਾ ਪ੍ਰਦਰਸ਼ਨੀ ਹੋ ਰਹੀ ਹੈ ਸਮੂਹ ਸੰਗਤਾਂ ਨੂੰ ਬੇਨਤੀ ਹੈ ਆਪ ਜੀ ਵੱਧ ਚੜ੍ਹ ਕੇ ਹਾਜ਼ਰੀਆਂ ਭਰੋ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ 1 ਤਰੀਕ ਨੂੰ 1 ਮਾਰਚ ਦਿਨ ਸੋਮਵਾਰ ਨੂੰ ਸਵੇਰੇ 9 ਵਜੇ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਜੀ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਦਰਸ਼ਨ ਦਦਾਰੇ ਨਗਰ ਕੀਰਤਨ ਜੋ 9ਵੇਂ ਪਾਤਸ਼ਾਹ ਦੇ ਪਾਵਨ ਇਤਿਹਾਸਕ ਸਥਾਨ ਨੇ ਪਟਿਆਲਾ ਜ਼ਿਲ੍ਹੇ ਵਿੱਚ ਅਤੇ ਇਹਨਾਂ ਸਥਾਨਾਂ ਦੀ ਯਾਤਰਾ ਵਾਸਤੇ ਦਰਸ਼ਨਾਂ ਦੇ ਵਾਸਤੇ ਸੰਗਤਾਂ ਨੇ ਦੁੱਖ ਨਿਵਾਰਨ ਸਾਹਿਬ ਤੋਂ ਚੱਲਣਾ ਹੈ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਨਗਰ ਕੀਰਤਨਾਂ ਵਿੱਚ ਹਾਜ਼ਰੀਆਂ ਭਰ ਕੇ 9ਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਨਗਰ ਕੀਰਤਨਾਂ ਦੀਆਂ ਰੌਣਕਾਂ ਵਧਾਓ ਔਰ ਸਤਿਗੁਰੂ 9ਵੇਂ ਪਾਤਸ਼ਾਹ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਇਹ ਬੇਨਤੀ ਪ੍ਰਵਾਨ ਕਰਨੀ ਜੀ ਵਾਹਿਗੁਰੂ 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 ਹੇ ਅਚੁੱਤ ਹੇ ਪਰ ਬ੍ਰਹਮ ਅਬਨਾਸੀ ਅਗਨਾਸ ਹੇ ਪੂਰਨ ਹੇ ਸਰਬ ਮੈਂ ਦੁਖ ਪੰਜਨ ਗੁਣ ਤਾਸ ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ ਗੋਬਿੰਦ ਹੇ ਗੁਣ ਨਿਧਾਨ ਜਾਂ ਕੇ ਸਦਾ ਬਵੇਕ ਹੇ ਅਪਰੰਪਰ ਹਰ ਹਰੇ ਹੈ ਪੀਓ ਅਣਹਾਰ ਸੰਤਹ ਕੈ ਸਦਾ ਸੰਗ ਨਿਧਾਰਾ ਆਧਾਰ ਠਾਕੁਰ ਹਾਂ ਦਾਸ ਰੋ ਨਿਰਗੁਣ ਗੁਣ ਨਹੀਂ ਕੋਈ ਨਾਨਕ ਦੀਜੈ ਨਾਮ ਦਾਨ ਰਾਖੋ ਹੀ ਐ ਪਰੋਈ ਆਏ ਪ੍ਰਭ ਸ਼ਰਣਾਗਤੀ ਕਿਰਪਾ ਨਿਧ ਦਿਆਲ ਏਕ ਅੱਖਰ ਹਰ ਮਨ ਬਸਤ ਨਾਨਕ